मनप्रीत जी, अमृतपाल सिंह दी भाल अजे भी जारी है ते मीडिया विच असीं देख रहे हां रिपोर्ट्स जिहड़ियां आ रही ने, कई तरह दीआं अटकलां ने। कोई कह रहा कि जी उन्हां पिछे ISI दा हत्थ हो सकदा, ते कई खबरां इदां दी भी आ रही ने कि अमृतपाल सिंह वल्लों कोशिश की जा सकती है कि वह पंजाब चों निकल के कैनेडा पहुँच जाण। देखो वसु जी, ये कोई दो राव नहीं कि मिनिस्ट्री ऑफ होम अफेयर्स, गृह विभाग ने भारत के उन्होंने ऑलरेडी सारे बॉर्डर से अलर्ट कर दिता, ईवन कि बॉर्डर सिक्योरिटी फोर्स को अलर्ट करता, और इस तो अलावा जिन्हें सिक्योरिटी एजेंसीज ने उन्होंने भी अलर्ट करता कि शायद कित अमृतपाल सिंह वारिस पंजाब के मुखी बॉर्डर ना पार कर जा। हुण वह कैनेडा जा सकते हैं, कितने जा सकते, नेपाल भज सकते हैं, ये तो खैर समा दसूगा। लेकिन अच्छा, ईवन की एयरपोर्ट्स तक अलर्ट कर दिते गए ने कि कितने किसी भेस दे विच इत्थों ना लंघ जाण। सो इस तरह के तमाम अलर्ट जारी किए गए ने, और जिस तरह तुसी गल कही आ कि लगातार 18 मार्च तो उन्हां दी भाल आ, लास्ट जिहड़ी लोकेशन उन्हां दी आउंदी आ शाहकोट लागे आउंदी आ, जिहड़ी कि मोगे तो जलंधर नूं रोड जांदी आ, और उस तो बाद अपनियां गड्डियां छड के उत्थों चले जांदे आ, इह वी सानूं पता। हुण जिहड़ी तुसी वी गल कही सी ISI, जिहड़ी कि इंटर सर्विसिज इंटैलीजेंस एजेंसी आ पाकिस्तान दी, उहदे नाल डॉक्टर सुखचैन गिल ने IG उन्होंने एक प्रेस वार्ता की सी, प्रेस कॉन्फ्रेंस की सी, उहदे विच उन्होंने कहा कि सानू इस गल दे खदशे ने या एप्रीहेंशन आ, कुछ सूचनावां ने कि उथों किसे तरह की कोई फंडिंग आउंदी आ फंड्स नूं भी लैके, क्योंकि जिहड़ियां गड्डियां फड़ियां गईयां ने उह भी काफ़ी हाई एंड गड्डियां ने वासु जी, जिस तरह मर्सिडीज बैनज आ, इनडेवर गड्डी है, इसजू दी है गड्डियां, ये सारिया कि तुहाडे कोल इन्ना पैसा कित्थों आउंदा रहा, यह सारिया गल्लां दी भी जांच होएगी। 114 दे करीब ऑलरेडी व्यक्ति जिहड़े संबंधित ने जां समर्थक ने अमृतपाल सिंह दे, उन्हां नूं फड़ लिया गया, उन्हां नूं गिरफ्तार कर लिया गया, और इन्हां दे विचों 5 ते नैशनल सिक्योरिटी एक्ट 1980 दा है उह भी ला दिता गया। इनफैक्ट जदों पुछया गया कि अमृतपाल सिंह उत्ते भी लाया जाएगा या नहीं, उह कहिंदे बिल्कुल इहदी पूरी संभावना, लेकिन जिन्नी देर तक फड़िया नहीं जाता। हुण नैशनल सिक्योरिटी एक्ट दे विच वासु जी एक बड़ी इंपॉर्टेंट यह गल आ कि इन्ना क सख्त कानून आ कि शुरू दे विच तुहानूं अदालत दे विच भी जे किसी नूं फड़िया जाता उन्हों अदालत दे विच पेश करन दी भी नहीं लोड़ हैगी, उन्हों कई दिनों तक हिरासत दे विच विदाउट अदालत दे विच पेश किते रख्या जा सकता। सो इस तरह दीआं धरावां लगियां ने, और चार साथियों नूं दिब्रूगढ़ ते हुण जिहड़े हरजीत सिंह इन्हां दे चाचा वह फड़े गए ने, जिन्हां ने इन्हां नूं जदों इन्हां ने वारिस पंजाब दे इस जथेबंदी दे अधिकार कीता सी, इन्हां अकाउंट्स नूं इन्हां दे कब्जे दे विच लैण दे विच मदद कीती सी उन्हां नूं, ते हरप्रीत सिंह जो इन्हां दा ड्राइवर सी बड़ा खास सी उन्हां नूं भी गिरफ्तार कर लिया, बल्कि उन्होंने खुद सरेंडर करता, ये भी गल्लां होईयां ने जी वासु जी। मनप्रीत जी, हुण पंजाब पुलिस ते वखो वखरियां एजेंसीज़ ते फोर्सिज़ दी कार्रवाई ते विरोध विच असीं वेख रहे हां कि अंतरराष्ट्रीय पद्धर ते भी अमरीका, उधर UK, ऑस्ट्रेलिया जिहड़ियां एम्बेसीज़ ने, हाई कमिशनज़ ने, उन्हां दे बाहर विरोध प्रदर्शन होया ते कई थावां तों भन तोड़ दी भी रिपोर्ट आई है, ते इस संबंध विच भारतीय सरकार वल्लों मिनिस्ट्री ऑफ एक्सटरनल अफेयरस वल्लों एक सख्त नाराजगी, अपना इतराज़ व्यक्त किया गया जी। बिल्कुल, इहदे विच देखो कोई दो राव नहीं, प्रोटेस्ट करना किसी भी लोकतंत्र दे विच, किसी भी डेमोक्रेसी दे विच सब दा अधिकार आ, लेकिन जदों उत्थे हिंसा इनवॉल्व हो जाती है, जदों तोड़ भन्न इनवॉल्व हो जाती है, तुसीं सैन फ्रांसिस्को देखो उत्थे बैरीकेडिंग तोड़ी गई, जां जिहड़े लंडन दे विच प्रोटेस्ट होए आ उत्थे भी जिहड़ा सीगा भारत दे झंडे नूं किसी तरह दा नुकसान पहुंचाउण दी कोशिश कीती गई। इह सारियां चीज़ां नूं लैके मिनिस्ट्री ऑफ एक्सटर्नल अफेयर्स ने अपने जिन्हें भी उत्थे मिशनज ने, इन्हां दे कौंसुलेट ऑफिस ने, हाई कमिश्नर्स दे ऑफिस ने, उन्हां नाल भी ते उत्थों दे जिहड़े उच्च अधिकारी ने वक्खरे वक्खरे मुल्कां दे, चाहे वह US है, UK आ, ऑस्ट्रेलिया है, उन्हां दे अधिकारियों नाल भी गल करके अपनी नाराजगी जिहड़ी आ उह प्रगट कीती आ, इहदे विच कोई दो राव नहीं। हुण जिहड़ी दूसरी गल जिहड़ी निकल के सामने आ रही आ कि इह जिहड़े प्रोटेस्ट ने, क्योंकि इत्थे भी भारत दे विच भी उन्हां मुल्कां दे खिलाफ भी प्रोटेस्ट होए आ, प्रोटेस्ट करना कोई गल नहीं है। वैसे वासु जी एक चीज होर भी मैं तुहानूं दसदा, दरअसल अमृतपाल सिंह ते जिहड़ा शिकंजा उह तदे कसिया गया जदों तों उन्होंने हिंसा नूं अपना एक हथियार बना लिया। कोई भी डेमोक्रेटिक ढंग दे नाल कोई मुल्क दी मंग करदा जां सैपरेट होण दी मंग करदा, सुप्रीम कोर्ट तक ने कहा होया कि खालिस्तान दा नारा लाउणा जां कहना कोई गैर कानूनी नहीं आ, पर जदों तुसीं पुलिस स्टेशन ते अटैक करदे हो, तुसीं गुरु घरां दे विच जाके अटैक करदे हो, हुण हिंसा ते उतारू हुंदे हो, ते फिर मैनूं लगदा कोई भी सभ्या समाज इस चीज़ नूं बर्दाश्त नहीं करदा,
ਕਿਉਂਕਿ ਚਾਹੁੰਦੇ ਨੇ ਕਿ ਉੱਥੋਂ ਦੀ ਜਿਹੜਾ ਪੁਲਿਸ ਹੁੰਦੀ ਆ ਉਹਦਾ ਭਰੋਸਾ ਕਿਸੇ ਨਾ ਕਿਸੇ ਤਰ੍ਹਾਂ ਉੱਠ ਜਾਂਦਾ। ਇੱਕ ਚੀਜ਼ ਮੈਂ ਤੁਹਾਨੂੰ ਇਹਦੇ ਵਿੱਚ ਹੋਰ ਦੱਸਦਾ ਕਿ ਸ਼ੁਰੂ ਦੇ ਵਿੱਚ ਪੰਜਾਬ ਪੁਲਿਸ ਨੂੰ ਇਹ ਲੱਗਦਾ ਸੀ ਜਾਂ ਪੰਜਾਬ ਦੇ ਕਿ ਸ਼ਾਇਦ ਕਿਤੇ ਇਹਨੂੰ ਸੈਂਟਰਲ ਏਜੰਸੀਜ਼ ਨੇ ਅੰਮ੍ਰਿਤਪਾਲ ਸਿੰਘ ਨੂੰ ਇੱਥੇ ਪਲਾਂਟ ਤਾਂ ਨਹੀਂ ਕੀਤਾ ਹੋਇਆ, ਪੰਜਾਬ ਦਾ ਮਾਹੌਲ ਖਰਾਬ ਕਰਨ ਲਈ। ਦੂਸਰੇ ਪਾਸੇ ਸੈਂਟਰਲ ਏਜੰਸੀਜ਼ ਇਹ ਸੋਚਦੀਆਂ ਸੀ ਕਿ ਕਿਤੇ ਪੰਜਾਬ ਪੁਲਿਸ ਇਹਨਾਂ ਦੇ ਖਿਲਾਫ ਐਕਸ਼ਨ ਨਹੀਂ ਲੈ ਨਹੀਂ ਸਕਦਾ, ਕਿਤੇ ਆਪਸ ਦੇ ਵਿੱਚ ਰਲੇ ਤਾਂ ਨਹੀਂ ਹੋਏ। ਹੁਣ ਦੋਨੇ ਏਜੰਸੀਜ਼, ਚਾਹੇ ਉਹ ਸੈਂਟਰਲ ਏਜੰਸੀਜ਼ ਹੋਣ ਤੇ ਚਾਹੇ ਪੰਜਾਬ ਪੁਲਿਸ ਹੋਣ, ਉਹ ਦੋਨੇ ਰਲ ਕੇ ਕੰਮ ਕਰ ਰਹੇ ਨੇ, ਦੋਨੇ ਰਲ ਕੇ ਆਪਸ ਦੇ ਵਿੱਚ ਕੋਆਰਡੀਨੇਟ ਕਰਕੇ। ਔਰ ਮੈਂ ਇਹ ਵੀ ਦੱਸਦਾ ਕਿ ਜਿਹੜੀ NIA ਹੈ, ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ, ਉਹਦੇ ਡਾਇਰੈਕਟਰ ਦਿਨਕਰ ਗੁਪਤਾ ਨੇ ਜਿਹੜੇ ਖੁਦ ਪੰਜਾਬ ਦੇ DGP ਰਹਿ ਚੁੱਕੇ ਨੇ, ਸੋ ਉਹ ਤੇ ਇੱਥੋਂ ਦੇ ਆਫੀਸ਼ੀਏਟਿੰਗ DGP ਗੌਰਵ ਯਾਦਵ ਇਹ ਰਲ ਕੇ ਇਹ ਆਪਰੇਸ਼ਨ ਚਲਾ ਰਹੇ ਨੇ। ਹੁਣ ਦੇਖਦੇ ਹਾਂ, ਕਿਉਂਕਿ ਅਧਿਕਾਰਿਕ ਤੌਰ ਤੇ ਹਜੇ ਤੱਕ ਚਾਹੇ ਉਹ IG ਸੁਖਚੈਨ ਸਿੰਘ ਗਿੱਲ ਹੋਣ ਤੇ ਚਾਹੇ ਕੁਲਦੀਪ ਸਿੰਘ ਧਾਲੀਵਾਲ ਮਿਨਿਸਟਰ ਹੋਣ, ਉਹਨਾਂ ਨੇ ਕਿਹਾ ਕਿ ਅਸੀਂ ਕੋਈ ਗ੍ਰਿਫਤਾਰੀ ਨਹੀਂ ਕੀਤੀ। ਹਾਲਾਂਕਿ ਜਿਹੜੀਆਂ ਰਿਊਮਰਸ ਨੇ ਜਾਂ ਪਰਸੈਪਸ਼ਨ ਆ ਉਹ ਬਿਲਕੁਲ ਇਸ ਤੋਂ ਵੱਖਰੀਆਂ। ਜੀ ਵਾਸੂ ਜੀ। ਤੇ ਮਨਪ੍ਰੀਤ ਜੀ, ਕੱਲ ਇੱਥੇ ਸਾਡੇ ਸਰੀ ਦੇ ਵਿੱਚ BC ਦੇ ਵਿੱਚ ਵੀ ਇੱਕ ਇਵੈਂਟ ਸੀਗਾ, ਜਿਹੜੇ ਇੰਡੀਅਨ ਹਾਈ ਕਮਿਸ਼ਨਰ ਨੇ ਸੰਜੇ ਕੁਮਾਰ ਵਰਮਾ, ਉਹਨਾਂ ਦੀ ਰਿਸੈਪਸ਼ਨ ਦਾ ਇੱਕ ਇਵੈਂਟ ਸੀ ਇੱਥੇ, ਤੇ ਉਹਦੇ ਬਾਅਦ ਵੀ ਕਾਫੀ ਵੱਡਾ ਮੁਜ਼ਾਰਾ ਹੋਇਆ ਤੇ ਉਹ ਇਵੈਂਟ ਕੈਂਸਲ ਕਰਨਾ ਪਿਆ। ਸੋ ਕੀ ਭਾਰਤੀ ਸਰਕਾਰ ਨੇ ਕੈਨੇਡੀਅਨ ਅਥਾਰਟੀਜ਼ ਨਾਲ ਉਹਦੇ ਸੰਬੰਧ ਵਿੱਚ ਕੋਈ ਗੱਲ ਕੀਤੀ ਹੈ, ਕੋਈ ਅਜਿਹੀ ਖਬਰ ਆਈ ਹੈ? ਹਜੇ ਤੱਕ ਵਾਸੂ ਜੀ ਇਸ ਸੰਬੰਧ ਦੇ ਵਿੱਚ, ਕਿਉਂਕਿ ਜੇ ਉੱਥੇ ਕਿਸੇ ਤਰ੍ਹਾਂ ਦੀ ਕੋਈ ਹਿੰਸਾ ਨਾ ਹੋਈ ਹੋਏਗੀ ਤਾਂ ਮੈਨੂੰ ਨਹੀਂ ਲੱਗਦਾ ਕਿ ਹਰ ਗੱਲ ਤੇ ਭਾਰਤੀ ਦੂਤਾਵਾਸ ਜਾਂ MEA ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਉੱਤੇ ਗੱਲ ਕਰੇਗਾ। ਜਿਸ ਤਰ੍ਹਾਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਕਿਸੇ ਦਾ ਵੀ ਪ੍ਰੋਟੈਸਟ ਕਰਨ ਦਾ ਅਧਿਕਾਰ ਆ, ਲੇਕਿਨ ਜਦੋਂ ਕੁਝ ਲੋਕ, ਕੁਝ ਜਿਹੜੇ ਇਸ ਤਰ੍ਹਾਂ ਦੇ ਐਲੀਮੈਂਟਸ ਆ, ਉਹ ਜਦੋਂ ਹਿੰਸਾ ਤੇ ਉਤਾਰੂ ਹੋ ਜਾਂਦੇ ਨੇ, ਪ੍ਰੋਬਲਮ ਉੱਥੇ ਪੈਦਾ ਹੁੰਦੀ ਆ। ਹੁਣ ਤੁਸੀਂ ਦੇਖੋ ਪੰਜਾਬ ਦੇ ਵਿੱਚ ਅਕਸਰ, ਉੱਥੇ ਮੈਨੂੰ ਪਤਾ ਲੱਗਾ ਸ਼ਾਇਦ ਇਸ ਤਰ੍ਹਾਂ ਦੀਆਂ ਖਬਰਾਂ ਵੀ ਜਾ ਰਹੀਆਂ ਨੇ ਕਿ ਪੰਜਾਬ ਨੂੰ ਕੱਟ ਆਫ ਕਰ ਦਿੱਤਾ ਗਿਆ, ਇੱਥੇ ਤਾਂ ਬਿਲਕੁਲ ਜਿਹੜੀਆਂ ਇੰਟਰਨੈਟ ਸੇਵਾਵਾਂ ਬੰਦ ਕਰ ਦਿੱਤੀਆਂ ਗਈਆਂ। ਅੱਜ ਵੀ ਇੰਟਰਨੈਟ ਸੇਵਾਵਾਂ ਚੱਲ ਰਹੀਆਂ ਨੇ। ਮੈਂ ਜਿਹੜੀ ਤੁਹਾਡੇ ਨਾਲ ਗੱਲਬਾਤ ਕਰ ਰਿਹਾ ਉਹ ਇੱਥੋਂ ਚੰਡੀਗੜ੍ਹ ਮੋਹਾਲੀ ਤੋਂ ਕਰ ਰਿਹਾ। ਹੁਣ ਤੁਸੀਂ ਦੂਸਰੀ ਗੱਲ ਦੇਖੋ, ਹਾਲਾਂਕਿ ਇੰਟਰਨੈਟ ਸੇਵਾਵਾਂ ਜਿਹੜੀਆਂ ਮੋਬਾਈਲ ਤੇ ਨੇ ਉਹ ਜ਼ਰੂਰ ਬੰਦ ਹੋਈਆਂ ਨੇ, SMS ਬੰਦ ਹੋਏ ਨੇ, ਕੁਝ ਟਵਿੱਟਰ ਅਕਾਊਂਟਸ ਵੀ ਬੰਦ ਹੋਏ ਨੇ, ਇਹਦੇ ਵਿੱਚ ਵੀ ਕੋਈ ਦੋਰਾਵਾ ਨਹੀਂ ਹੈ। ਲੇਕਿਨ ਨਾਲ ਦੀ ਨਾਲ ਉਹ ਅੱਜ ਮੰਗਲਵਾਰ ਦੇ ਦਿਨ ਆਪਾਂ ਗੱਲ ਕਰ ਰਹੇ ਹਾਂ, ਅੱਜ ਦੁਪਹਿਰ ਤੱਕ ਉਹਨਾਂ ਦੀ ਜਿਹੜੀ ਮਿਆਦ ਆ ਉਹ ਵਧਾ ਦਿੱਤੀ ਗਈ ਆ। ਹੁਣ ਦੇਖਦੇ ਹਾਂ ਕਿੰਨੀ ਦੇਰ ਤੱਕ ਇਸੇ ਤਰ੍ਹਾਂ ਚੱਲਦਾ। ਪਰ ਮੈਂ ਤੁਹਾਨੂੰ ਇੱਕ ਚੀਜ਼ ਜ਼ਰੂਰ ਦੱਸਦਾ ਕਿ ਪੰਜਾਬ ਦੇ ਲੋਕ ਸ਼ਾਂਤੀ ਚਾਹੁੰਦੇ ਨੇ, ਪੰਜਾਬ ਦੇ ਲੋਕਾਂ ਨੇ ਬਹੁਤ ਸਾਰਾ ਸੰਤਾਪ ਭੋਗਿਆ ਜਾਂ ਉਹਨਾਂ ਨੇ ਬਹੁਤ ਮਾੜਾ ਸਮਾਂ ਦੇਖਿਆ, ਹਰ ਕਮਿਊਨਿਟੀ ਨੇ, ਹਰ ਤਬਕੇ ਨੇ, ਉਹਨਾਂ ਦਿਨਾਂ ਦੇ ਵਿੱਚ ਜਿਨ੍ਹਾਂ ਦਿਨਾਂ ਦੇ ਵਿੱਚ ਇੱਥੇ ਮਿਲੀਟੈਂਸੀ ਰਹੀ ਆ ਉਦੋਂ ਸਾਰੇ ਨੇ ਸਫ਼ਰ ਕੀਤਾ। ਲੋਕ ਚਾਹੁੰਦੇ ਨੇ ਇੱਥੇ ਇਨਵੈਸਟਮੈਂਟਸ ਹੋਣ, ਇੱਥੇ ਲੋਕ ਰੋਜ਼ਗਾਰ ਦੇਖਣ, ਇੱਥੇ ਲੋਕੀ ਆਪਣੇ ਬਿਜ਼ਨਸ ਕਰਨ, ਵਪਾਰ ਚਲਾਉਣ, ਨਾ ਕਿ ਇੱਥੋਂ ਦੇ ਕੋਈ ਸ਼ਾਂਤੀ ਭੰਗ ਕੀਤੀ ਜਾਵੇ ਜਾਂ ਸ਼ਾਂਤੀ ਜਿਹੜਾ ਮਾਹੌਲ ਆ ਉਹ ਖਰਾਬ ਹੋਵੇ। ਜੀ ਵਾਸੂ ਜੀ। ਮਨਪ੍ਰੀਤ ਜੀ, ਕੋਟਕਪੂਰਾ ਗੋਲੀਕਾਂਡ ਮਾਮਲੇ ਦੇ ਵਿੱਚ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦੀ 23 ਮਾਰਚ ਨੂੰ ਪੇਸ਼ੀ ਹੈ ਤੇ ਉਸ ਤੋਂ ਪਹਿਲਾਂ ਉਹਨਾਂ ਨੇ ਪੰਜਾਬੀਆਂ ਦੇ ਨਾਂ ਇੱਕ ਖੁੱਲ੍ਹਾ ਪੱਤਰ ਲਿਖਿਆ ਜੀ। ਬਿਲਕੁਲ, ਦੇਖੋ ਉਮਰ ਦੇ ਇਸ ਪੜਾਅ ਤੇ ਪ੍ਰਕਾਸ਼ ਸਿੰਘ ਬਾਦਲ ਸਾਬਕਾ ਮੁੱਖ ਮੰਤਰੀ, ਬਲਕਿ ਉਹ 5 ਵਾਰੀ ਮੁੱਖ ਮੰਤਰੀ ਰਹਿ ਚੁੱਕੇ ਨੇ ਪੰਜਾਬ ਦੇ, ਉਹਨਾਂ ਦੀ 23 ਮਾਰਚ ਨੂੰ ਜਿਸ ਦਾ ਤੁਸੀਂ ਵੀ ਜ਼ਿਕਰ ਕੀਤਾ ਪੇਸ਼ੀ ਹੈ। ਲੇਕਿਨ ਉਸ ਤੋਂ ਪਹਿਲਾਂ ਇੱਕ ਖੁੱਲ੍ਹਾ ਖੱਤ ਲਿਖਦੇ ਆ ਉਹ ਪੰਜਾਬੀਆਂ ਦੇ ਨਾਂ ਤੇ, ਪੰਜਾਬ ਦੇ ਲੋਕਾਂ ਦੇ ਨਾਂ ਤੇ। ਉਹ ਲਿਖਦੇ ਨੇ ਕਿ ਦੇਖੋ ਇਸ ਕੋਟਕਪੂਰਾ ਗੋਲੀ ਕਾਂਡ ਦੇ ਵਿੱਚ ਸਾਨੂੰ ਫਸਾਇਆ ਜਾ ਰਿਹਾ, ਸਾਨੂੰ ਬਦਨਾਮ ਕੀਤਾ ਜਾ ਰਿਹਾ, ਔਰ ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਦੀ ਜਾਂ ਇਹਨੂੰ ਮਿਟਾਉਣ ਦੀ ਇੱਕ ਸਾਜਿਸ਼ ਆ, ਇੱਕ ਕੋਸ਼ਿਸ਼ ਆ। ਦੂਸਰੀ ਉਹ ਗੱਲ ਕਹਿੰਦੇ ਆ ਕਿ ਦੇਖੋ ਮੇਰੇ ਤੇ ਵੀ ਕੇਸ ਚਲਾਇਆ ਜਾ ਰਿਹਾ, ਮੈਂ ਹੁਣ ਕੋਈ ਇਸ ਉਮਰ ਦੇ ਵਿੱਚ ਕੋਈ ਅਟੈਂਪਟ ਟੂ ਮਰਡਰ ਦਾ ਕੇਸ ਆ, ਇਹ ਸਾਰਾ ਕੁਝ ਸਾਰਾ ਕੀਤਾ ਜਾ ਰਿਹਾ। ਸੋ ਆਪਣੇ ਆਪ ਦੇ ਵਿੱਚ ਉਹ ਉਮਰ ਦੇ ਇਸ ਪੜਾਅ ਦੇ ਵਿੱਚ ਵੀ ਆਪਾਂ ਨੂੰ ਪਤਾ ਕਿ 70 ਸਾਲ ਉਹਨਾਂ ਦਾ ਜਿਹੜਾ ਸਿਆਸੀ ਜੀਵਨ ਆ, ਉਹਨਾਂ ਦਾ ਉਹ ਸਿਆਸੀ ਰਿਹਾ, ਰਾਜਨੀਤਿਕ ਰਿਹਾ। ਸੋ ਇਸ ਪੜਾਅ ਤੇ ਜਦੋਂ ਉਹਨਾਂ ਨੂੰ ਕੋਰਟ ਦੇ ਵਿੱਚ 95 ਵਰਿਆਂ ਦੀ ਉਮਰ ਦੇ ਵਿੱਚ ਬੁਲਾਇਆ ਜਾਂਦਾ, ਕਿਤੇ ਨਾ ਕਿਤੇ ਤਾਂ ਉਹਨਾਂ ਨੂੰ ਇਸ ਗੱਲ ਦਾ ਮਲਾਲ ਆ। ਸੋ ਲੋਕਾਂ ਦੇ ਨਾਲ ਇੱਕ ਦੁਬਾਰਾ ਸੰਪਰਕ ਸਾਧਨਾ ਚਾਹੁੰਦੇ ਆ, ਇਸ ਕਰਕੇ ਉਹਨਾਂ ਨੇ ਇੱਕ ਖੁੱਲ੍ਹਾ ਖੱਤ ਲਿਖਿਆ। ਜੀ ਵਾਸੂ ਜੀ। ਤੇ ਮਨਪ੍ਰੀਤ ਜੀ, ਹਰਿਆਣਾ ਸਰਕਾਰ ਵੱਲੋਂ ਰਾਮ ਰਹੀਮ ਨੂੰ ਪੈਰੋਲ ਦਿੱਤੇ ਜਾਣ ਸੰਬੰਧ ਵਿੱਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਸਰਕਾਰ ਨੂੰ ਨੋਟਿਸ ਜਾਰੀ ਕੀਤਾ। ਬਿਲਕੁਲ ਵਾਸੂ ਜੀ, ਇਹਦੇ ਵਿੱਚ ਇੱਕ ਨਵਕੀਰਨ ਸਿੰਘ ਵਕੀਲ ਨੇ, ਉਹਨਾਂ ਨੇ ਇੱਕ ਪਟੀਸ਼ਨ ਫਾਈਲ ਕੀਤੀ ਆ ਹਰਿਆਣਾ ਸਰਕਾਰ ਦੇ ਖਿਲਾਫ ਤੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਇਹ ਲੱਗੀ ਸੀ, ਅਰਜ਼ੀ ਲੱਗੀ ਸੀ, ਜਿਸ ਵਿੱਚ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਗੁਰਮੀਤ ਰਾਮ ਰਹੀਮ ਨੂੰ ਜਿਹੜੀ ਹਰਿਆਣਾ ਸਰਕਾਰ ਆ ਉਹ ਬਾਰ ਬਾਰ ਪੈਰੋਲ ਕਿਉਂ ਦੇ ਰਹੀ ਆ, ਇੱਕ ਕਾਤਿਲ ਨੂੰ, ਇੱਕ ਰੇਪਿਸਟ ਨੂੰ, ਇੱਕ ਬਲਾਤਕਾਰੀ ਨੂੰ, ਇਹ ਸਾਰੇ ਜਦੋਂ ਤੱਥ ਰੱਖੇ ਤੇ ਹੁਣ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ ਇੱਕ ਨੋਟਿਸ ਜਾਰੀ ਕਰਕੇ ਇਸ ਦਾ ਜਵਾਬ ਦੇਣ ਲਈ ਕਿਹਾ। ਵੈਸੇ ਮੈਂ ਇਹਦੇ ਵਿੱਚ ਦੱਸਦਾ ਵਾਸੂ ਜੀ, ਪਹਿਲਾਂ ਵੀ ਹਰਿਆਣਾ ਸਰਕਾਰ ਨੂੰ ਇਸ ਤਰ੍ਹਾਂ ਦੇ ਨੋਟਿਸ ਜਾਰੀ ਹੋ ਚੁੱਕੇ ਆ ਤੇ ਉਹ ਆਪਣੇ ਤੱਥ ਦੇ ਦਿੰਦੇ ਆ ਕਿ ਦੇਖੋ ਜੀ ਗੁਰਮੀਤ ਰਾਮ ਰਹੀਮ ਦਾ ਚਾਲ ਚੱਲਣ ਬਹੁਤ ਵਧੀਆ,
ਉਹਨਾਂ ਦਾ ਜੇਲ੍ਹ ਦੇ ਵਿੱਚ ਕਰੈਕਟਰ ਬਹੁਤ ਵਧੀਆ, ਸੋ ਇਸ ਕਰਕੇ ਅਸੀਂ ਉਹਨਾਂ ਨੂੰ ਛੱਡ ਰਹੇ ਹਾਂ। ਪਰ ਅਸੀਂ ਕਈ ਵਾਰੀ ਗੱਲ ਕੀਤੀ ਹੈ ਕਿ ਘੱਟੋ ਘੱਟ ਹਰਿਆਣਾ ਸਰਕਾਰ ਇਹ ਦੱਸੇ ਕਿ ਹੋਰ ਕਿੰਨੇ ਕੈਦੀਆਂ ਨੂੰ ਇੰਨੀ ਛੇਤੀ ਛੇਤੀ ਫੜ ਲਓ ਜਾਂ ਪੈਰੋਲ ਮਿਲਦੀ ਆ, ਹੋਰ ਕਿੰਨੇ ਕੈਦੀਆਂ ਨੂੰ ਇੰਨੇ ਇੰਨੇ ਦਿਨਾਂ ਦੀ ਖੁੱਲ ਮਿਲਦੀ ਆ। ਇਸ ਗੱਲ ਨੂੰ ਦੱਸਣ ਦੇ ਹਜੇ ਹਰਿਆਣਾ ਸਰਕਾਰ ਜਾਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਿਲਕੁਲ ਅਸਮਰਥ ਆ। ਜੀ ਵਾਸੂ ਜੀ, ਮਨਪ੍ਰੀਤ ਜੀ, ਵਿਜੀਲੈਂਸ ਵੱਲੋਂ ਸਾਬਕਾ ਕੈਬਨਿਟ ਮੰਤਰੀ ਗੁਰਪ੍ਰੀਤ ਸਿੰਘ ਕਾਂਗੜ, ਉਹਨਾਂ ਦੇ ਨਾਲ ਕਈ ਘੰਟੇ ਪੁੱਛਗਿੱਛ ਕੀਤੀ ਗਈ। ਬਿਲਕੁਲ, ਤੁਸੀਂ ਦੇਖੋ ਗੁਰਪ੍ਰੀਤ ਸਿੰਘ ਕਾਂਗੜ ਕੈਬਨਿਟ ਮੰਤਰੀ ਤਾਂ ਸੀ ਕਾਂਗਰਸ ਦੇ ਵਿੱਚ, ਵੈਸੇ ਅੱਜ ਕੱਲ੍ਹ ਉਹ ਭਾਰਤੀ ਜਨਤਾ ਪਾਰਟੀ ਦੇ ਲੀਡਰ ਨੇ, ਸੋ ਇਹ ਬੀਜੇਪੀ ਦੇ ਲੀਡਰ ਦੇ ਖਿਲਾਫ ਚੱਲ ਰਿਹਾ। ਬਹੁਤ ਸਾਰੇ ਲੋਕਾਂ ਨੂੰ ਜਾਂ ਮੰਤਰੀਆਂ ਨੂੰ ਇਹ ਲੱਗਦਾ ਸੀ ਜਾਂ ਲੀਡਰਸ ਨੂੰ ਕਿ ਜੇ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਲਓ ਤਾਂ ਸ਼ਾਇਦ ਬਚ ਜਾਵਾਂਗੇ, ਪਰ ਉਹ ਬਚੇ ਨਹੀਂ। ਇਹਨਾਂ ਨੇ ਪਿਛਲੇ ਸਾਲ ਜੂਨ ਦੇ ਮਹੀਨੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਜੁਆਇਨ ਕਰੀ ਸੀ। ਹੁਣ ਬਠਿੰਡਾ ਦੀ ਵਿਜੀਲੈਂਸ ਬਿਊਰੋ ਨੇ ਇਹਨਾਂ ਤੋਂ 7 ਘੰਟੇ ਪੁੱਛਗਿੱਛ ਕੀਤੀ ਆ। ਵਾਸੂ ਜੀ, ਸਵੇਰੇ 10 ਵਜੇ ਬੁਲਾ ਲਿਆ ਸੀ, ਸ਼ਾਮ ਨੂੰ 5 ਵਜੇ ਛੱਡਿਆ। ਹਾਂ, ਚਾਹ ਪਾਣੀ ਪੀਣ ਲਈ, ਰੋਟੀ ਖਾਣ ਲਈ ਉਹਨਾਂ ਨੂੰ ਸਮਾਂ ਜ਼ਰੂਰ ਦਿੱਤਾ, ਔਰ ਇਹਨਾਂ ਨੂੰ 1 ਹਫ਼ਤੇ ਦਾ ਸਮਾਂ ਦਿੱਤਾ ਕਿ ਤੁਸੀਂ ਆਪਣੀ ਸਾਰੀਆਂ ਜਾਇਦਾਦਾਂ ਦਾ ਬਿਊਰਾ ਲੈ ਕੇ ਆਓ, ਸਾਰੀ ਡਿਟੇਲ ਲੈ ਕੇ ਆਓ। ਇਸ ਕਰਕੇ ਇੰਨੀ ਕੁ ਮੋਹਲਤ ਇਹਨਾਂ ਨੂੰ ਜ਼ਰੂਰ ਮਿਲੀ ਆ। ਨਾਲ ਦੀ ਨਾਲ ਮੈਂ ਇਹ ਵੀ ਦੱਸਦਾ ਕਿ ਜਿਹੜੇ ਕੁਲਦੀਪ ਸਿੰਘ ਵੈਦ ਨੇ, ਕਾਂਗਰਸ ਦੇ ਸਾਬਕਾ ਲੀਡਰ ਜਾਂ MLA, ਆਪਾਂ ਲੀਡਰ ਤਾਂ ਹੁਣ ਦੇ ਵੀ ਆ, ਸਾਬਕਾ MLA ਨੇ, ਉਹਨਾਂ ਤੋਂ ਵੀ ਲੁਧਿਆਣੇ ਦੇ ਵਿੱਚ ਲਗਭਗ 6 ਘੰਟੇ ਪੁੱਛਗਿੱਛ ਕੀਤੀ ਗਈ, ਔਰ ਉਹਨਾਂ ਤੋਂ ਵੀ ਇਸੇ ਤਰ੍ਹਾਂ ਦੀ ਪੁੱਛਗਿੱਛ ਕੀਤੀ ਗਈ। ਬੜੀ ਖੂਬ ਇਹਨਾਂ ਦੀ ਗ੍ਰਿਲਿੰਗ ਹੋਈ ਆ, ਪਰ ਨਿਕਲਦਾ ਕੀ ਆ ਉਹ ਵਾਸੂ ਜੀ ਆਪਾਂ ਨੂੰ ਸਮਾਂ ਦੱਸੂਗਾ ਕਿ ਕੀ ਵਿਜੀਲੈਂਸ ਬਿਊਰੋ ਕੁਝ ਕੱਢ ਪਾਉਂਦੀ ਆ ਜਾਂ ਇਸੇ ਤਰ੍ਹਾਂ ਪੁੱਛਗਿੱਛ ਨਾਲ ਹੀ ਕੰਮ ਸਾਰ ਦੂ। ਜੀ ਵਾਸੂ ਜੀ, ਤੇ ਮਨਪ੍ਰੀਤ ਜੀ, ਪੰਜਾਬ ਦੇ ਵਿੱਚ ਮੀਂਹ ਬੜਾ ਤੇਜ਼ ਪੈ ਰਿਹਾ ਤੇ ਕਣਕ ਤੇ ਬਾਕੀ ਫਸਲਾਂ ਦਾ ਕਾਫੀ ਨੁਕਸਾਨ ਹੋਣ ਦਾ ਖਦਸ਼ਾ ਇਸ ਵਾਰ। ਬਿਲਕੁਲ, ਇਹ ਬੜਾ ਦੇਖੋ ਜਿਹੜੇ ਮੀਂਹ ਆ ਇਹਨਾਂ ਦਿਨਾਂ ਦੇ ਵਿੱਚ ਕਾਫੀ ਭਾਰੀ ਮਾਤਰਾ ਦੇ ਵਿੱਚ ਆ, ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਆ, ਔਰ ਇਹਦਾ ਪੂਰਾ ਵਿਆਪਕ ਅਸਰ ਪੈ ਰਿਹਾ ਪੂਰੇ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ, ਪੂਰੇ ਨਾਰਥ ਇੰਡੀਆ ਦੇ ਵਿੱਚ ਇਹਦਾ ਅਸਰ ਦੇਖਿਆ ਜਾ ਰਿਹਾ, ਔਰ ਖਾਸ ਤੌਰ ਤੇ ਕਿਸਾਨੀ ਉੱਤੇ। ਜਦੋਂ ਕਿਸਾਨਾਂ ਦੀਆਂ ਫਸਲਾਂ ਖਰਾਬ ਹੋ ਜਾਂਦੀਆਂ ਨੇ, ਮੁਆਵਜ਼ਾ ਲੈਣ ਨੂੰ ਉਹਨਾਂ ਨੂੰ ਬਹੁਤ ਜਿੱਦੋਜਹਿਦ ਕਰਨੀ ਪੈਂਦੀ ਹੈ, ਇਹ ਵੀ ਆਪਾਂ ਨੂੰ ਪਤਾ। ਆਖਿਰਕਾਰ ਪੰਜਾਬ ਸਰਕਾਰ ਦੇ ਡਾਇਰੈਕਟਰ ਐਗਰੀਕਲਚਰ ਨੇ ਗੁਰਵਿੰਦਰ ਸਿੰਘ, ਉਹਨਾਂ ਨੇ ਇਸ ਗੱਲ ਦਾ ਸਾਰੇ ਅਫਸਰਾਂ ਨੂੰ ਤਾਕੀਦ ਕੀਤੀ ਹੈ ਜਾਂ ਉਹਨਾਂ ਨੂੰ ਇੱਕ ਤਰ੍ਹਾਂ ਦਾ ਫਰਮਾਨ ਜਾਰੀ ਕੀਤਾ ਕਿ ਤੁਸੀਂ ਜਾ ਕੇ ਘੱਟੋ ਘੱਟ ਐਸਟੀਮੇਟ ਲਾਓ ਜਾਂ ਇਸ ਦੀ ਅਸੈਸਮੈਂਟ ਕਰੋ ਤਾਂ ਕਿ ਸਮੇਂ ਸਿਰ ਰਹਿੰਦਿਆਂ ਕਿਸਾਨਾਂ ਦਾ ਮੁਆਵਜ਼ਾ ਉਹਨਾਂ ਨੂੰ ਮਿਲ ਸਕੇ। ਹੋਰ ਵੀ ਉਹਨਾਂ ਨੇ ਕਿਹਾ ਕਿ ਤੁਸੀਂ ਘੱਟੋ ਘੱਟ ਖੇਤਾਂ 'ਚ ਪਾਣੀ ਨਾ ਖੜਾ ਹੋਣ ਦਿਓ ਜਾਂ ਕਿਸੇ ਤਰ੍ਹਾਂ ਦੀ ਤੁਸੀਂ ਹਜੇ ਖਾਦ ਦਾ ਇਸਤੇਮਾਲ ਨਾ ਕਰੋ। ਇਹ ਸਾਰੀਆਂ ਗੱਲਾਂ ਉਹਨਾਂ ਨੇ ਇੰਸਟਰਕਸ਼ਨ ਜਾਰੀ ਕੀਤੀਆਂ ਨੇ, ਪਰ ਹਾਂ, ਆਉਣ ਵਾਲੇ ਦਿਨਾਂ ਦੇ ਵਿੱਚ 21 ਮਾਰਚ, ਅੱਜ ਇੱਥੇ 21 ਮਾਰਚ ਅਤੇ 23 ਮਾਰਚ ਨੂੰ ਵੀ ਭਾਰੀ ਮੀਂਹ ਦੀ ਜਿਹੜੀ ਆ ਉਹ ਪੇਸ਼ਨਗੋਈ ਹੋਈ ਹੈ ਜਾਂ ਭਵਿੱਖਬਾਣੀ ਹੋਈ ਹੈ। ਜੀ ਵਾਸੂ ਜੀ, ਮਨਪ੍ਰੀਤ ਜੀ, ਜੰਮੂ ਕਸ਼ਮੀਰ ਪੁਲਿਸ ਵੱਲੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਕੌਨ ਮੈਨ ਆ, ਇੱਕ ਠੱਗ ਕਹਿ ਲਓ ਜਾਂ ਬੈਰੂਪੀਆ ਕਹਿ ਲਓ, ਇਹ ਆਪਣੇ ਆਪ ਨੂੰ ਕਹਿੰਦਾ ਸੀ ਵੀ ਮੈਂ BJP ਦਾ ਮੈਂਬਰ ਹਾਂ ਤੇ ਮੈਂ PMO ਦਾ, ਪ੍ਰਾਈਮ ਮਿਨਿਸਟਰ ਦੇ ਦਫ਼ਤਰ ਦਾ ਇੱਕ ਉੱਚ ਅਧਿਕਾਰੀ ਹਾਂ, ਤੇ ਇਹਨੇ ਡਿਫੈਂਸ ਦੇ ਕਈ ਅਫੀਸ਼ੀਅਲਸ ਦੇ ਨਾਲ ਕਈ ਮੀਟਿੰਗਸ ਕੀਤੀਆਂ ਨੇ। ਬਿਲਕੁਲ ਵਾਸੂ ਜੀ, ਇਹ ਆਪਣੇ ਆਪ ਦਾ ਬੜਾ ਇੱਕ ਵੱਖਰਾ ਮਾਮਲਾ, ਔਰ ਕਈ ਵਾਰੀ ਹੈਰਾਨੀ ਹੁੰਦੀ ਹੈ ਕਿ ਐਡਮਿਨਿਸਟ੍ਰੇਸ਼ਨ ਜਾਂ ਜਿਹੜੀਆਂ ਸਾਡੀਆਂ ਸਿਕਿਉਰਿਟੀ ਏਜੰਸੀਜ਼ ਆ ਉਹ ਇਸ ਤਰ੍ਹਾਂ ਵੀ ਚੱਲਦੀਆਂ। ਤੁਸੀਂ ਦੇਖੋ ਇਹ ਵਿਅਕਤੀ ਜਿਹਦਾ ਨਾਮ ਹੈ ਕਿਰਨ ਭਾਈ ਪਟੇਲ, ਇਹ ਅਹਿਮਦਾਬਾਦ ਦਾ ਹੈ, ਗੁਜਰਾਤ ਦਾ ਰਹਿਣ ਵਾਲਾ, ਔਰ ਇਹ ਅਕਤੂਬਰ ਮਹੀਨੇ ਤੋਂ ਇਕੱਲਾ ਜਾ ਰਿਹਾ, ਕਦੇ ਆਪਣੇ ਪਰਿਵਾਰ ਦੇ ਨਾਲ ਜਾ ਰਿਹਾ, ਤੇ ਉੱਥੇ ਜਾ ਕੇ ਇਹ ਦੱਸ ਰਿਹਾ ਕਿ ਮੈਨੂੰ ਪ੍ਰਾਈਮ ਮਿਨਿਸਟਰ ਆਫਿਸ ਤੋਂ ਮਿਲੀ ਇਹ ਡਿਊਟੀ ਲਗਾਈ ਗਈ ਹੈ ਤਾਂ ਕਿ ਮੈਂ ਆਪਣੇ ਆਪ ਨੂੰ ਡਾਇਰੈਕਟਰ ਦੱਸਦਾ, ਕਦੇ ਆਪਣੇ ਆਪ ਨੂੰ ਐਡੀਸ਼ਨਲ ਕਮਿਸ਼ਨਰ ਦੱਸਦਾ ਕਮਿਊਨੀਕੇਸ਼ਨ ਦਾ, ਔਰ ਮੈਂ ਇੱਥੇ ਜੰਮੂ ਕਸ਼ਮੀਰ ਦੇ ਵਿੱਚ ਹਾਲਾਤ ਦੇਖਣ ਆਇਆ। ਔਰ ਵਾਸੂ ਜੀ, ਤੁਹਾਨੂੰ ਜਾਣ ਕੇ ਇਹ ਵੀ ਹੈਰਾਨੀ ਹੋਊਗੀ ਕਿ ਇਸ ਨੂੰ Z+ ਸਿਕਿਉਰਿਟੀ ਵੀ ਦੇ ਦਿੱਤੀ ਜਾਂਦੀ ਆ ਪਿਛਲੇ 5 ਮਹੀਨੇ ਤੋਂ, ਔਰ ਇਹ ਉੱਥੋਂ ਦੇ ਸ੍ਰੀਨਗਰ ਦੇ ਸਭ ਤੋਂ ਮਹਿੰਗੇ ਹੋਟਲ 5-star ਲਲਿਤ ਜਿਹੜਾ ਚੇਨ ਦਾ ਹੋਟਲ ਆ ਉੱਥੇ ਇਹਨੂੰ ਠਹਿਰਾਇਆ ਜਾਂਦਾ। ਫਿਰ ਇਹਦੇ ਨਾਲ 4 ਸਾਥੀ ਵੀ ਆਉਂਦੇ ਆ, ਕਦੇ ਇਹਨਾਂ ਦੇ ਪਰਿਵਾਰ ਆ ਜਾਂਦਾ, ਔਰ ਇਸ ਤੋਂ ਇਲਾਵਾ ਡਿਫੈਂਸ ਦੇ ਜਿਹੜੇ ਟੌਪ ਅਫੀਸ਼ੀਅਲਸ ਨੇ, ਚਾਹੇ ਉਹ ਆਰਮੀ ਦੇ ਨੇ, ਪੈਰਾਮਿਲਟਰੀ ਫੋਰਸਿਸ, ਉਹਨਾਂ ਨਾਲ ਬੈਠਕਾਂ ਕਰਦਾ, ਔਰ ਉਹ ਸੈਂਸਿਟਿਵ ਏਰੀਆਸ ਦੇ ਵਿੱਚ ਲੈ ਕੇ ਜਾਇਆ ਜਾਂਦਾ, ਜਿਵੇਂ ਪੁਲਵਾਮਾ ਦੇ ਵਿੱਚ, ਉੜੀ ਦੇ ਵਿੱਚ, ਉੱਥੇ ਵੀ ਲੈ ਕੇ ਜਾਇਆ ਜਾਂਦਾ। ਬੀਤੇ 2 ਮਾਰਚ ਨੂੰ ਇਸ ਨੂੰ ਗ੍ਰਿਫਤਾਰ ਕੀਤਾ ਗਿਆ, ਔਰ ਗ੍ਰਿਫਤਾਰ ਕਰਨ ਤੋਂ ਬਾਅਦ ਇਹ ਸਾਰੇ ਖੁਲਾਸੇ ਹੁੰਦੇ ਆ ਜਦੋਂ CID ਨੂੰ ਕੋਈ ਸ਼ੱਕ ਹੋਇਆ। ਔਰ ਤੁਸੀਂ ਦੇਖੋ ਆਪਣੇ ਟਵਿੱਟਰ ਅਕਾਊਂਟ ਤੋਂ ਇਹਨੇ ਇਹ ਵੀ ਲਿਖਤਾ ਕਿ ਪ੍ਰਾਈਮ ਮਿਨਿਸਟਰ ਜੀ, ਮੈਂ ਤੁਹਾਡਾ ਬੜਾ ਧੰਨਵਾਦ ਕਰਦਾ, ਤੁਸੀਂ ਮੈਨੂੰ ਆਪਣੇ ਮੈਨੂੰ ਇਸ ਮਿਸ਼ਨ ਤੇ ਪਹੁੰਚਿਆ, ਯਾਨੀ ਕਿ ਆਪਣੀ ਸਾਰੀ ਚੀਜ਼ ਨੂੰ ਕ੍ਰੈਡੀਬਲ ਬਣਾਉਣ ਲਈ ਇਹ ਨੇ ਇਹ ਸਾਰਾ ਕੁਝ ਕੀਤਾ। ਔਰ ਤੁਸੀਂ ਦੇਖੋ ਕੱਲ ਸ੍ਰੀਨਗਰ ਦੇ ਕੋਰਟ ਦੇ ਵਿੱਚ ਜਦੋਂ ਰਿਮਾਂਡ ਲਈ ਪੇਸ਼ ਕੀਤਾ ਗਿਆ ਤੇ ਉੱਥੋਂ ਦੇ ਜੱਜ ਨੇ ਮੁਹੰਮਦ ਤਸਲੀਮ,
ਉਹਨਾਂ ਨੇ ਕਿਹਾ ਕਿ ਮੈਂ ਇੱਕ ਪਰਸਨਲ ਸਿਕਿਉਰਿਟੀ ਆਫਿਸਰ ਆ, PSO ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹਦੇ ਲਈ ਮੈਨੂੰ ਐਪਲੀਕੇਸ਼ਨ ਦਿੱਤੇ ਹੋਏ ਨੂੰ 1 ਮਹੀਨਾ ਹੋ ਗਿਆ, ਮੈਨੂੰ 1 ਬੰਦਾ ਨਹੀਂ ਮਿਲਿਆ ਅਜੇ ਤੱਕ। ਕੇਸ ਨੂੰ Z+ ਸਿਕਿਉਰਿਟੀ ਦਿੱਤੀ, ਕਿਹਦੇ ਕਹਿਣ ਤੇ ਦਿੱਤੀ ਗਈ, ਇਹਦੀ ਤਾਂ ਪੂਰੀ ਤਹਿਕੀਕਾਤ ਹੋਊਗੀ ਤਾਂ ਪਤਾ ਲੱਗੂਗਾ। ਪਰ ਇਹ ਆਪਣੇ ਆਪ ਦੇ ਵਿੱਚ ਸਿਕਿਉਰਿਟੀ ਏਜੰਸੀ ਕਿਸ ਤਰ੍ਹਾਂ ਕੰਮ ਕਰਦੇ ਆ, ਔਰ ਖਾਸ ਤੌਰ ਤੇ ਇੰਨੇ ਸੈਂਸਿਟਿਵ ਏਰੀਆ ਦੇ ਵਿੱਚ, ਇਹ ਆਪਣੇ ਆਪ ਦੇ ਵਿੱਚ ਬੜੀ ਨਿਵੇਕਲੀ ਉਦਾਹਰਨ ਹੈ। ਜੀ ਵਾਸੂ ਜੀ। ਤੇ ਮੰਤਰੀ ਜੀ, ਭਾਰਤ ਦੇ ਚੀਫ ਜਸਟਿਸ DY ਚੰਦਰਚੂੜ, ਉਹਨਾਂ ਨੇ ਅਟਾਰਨੀ ਜਨਰਲ ਦੀ ਖਿਚਾਈ ਕੀਤੀ ਹੈ। ਉਹ ਕਹਿੰਦੇ ਵੀ ਸੀਲਡ ਲਿਫਾਫਿਆਂ ਵਿੱਚ ਮੈਨੂੰ ਕਹਿੰਦੇ ਦਸਤਾਵੇਜ਼ ਨਾ ਦਿਓ, ਜਾਂ ਤਾਂ ਇਹਨੂੰ ਪੜ੍ਹ ਕੇ ਸੁਣਾਓ ਜਾਂ ਵਾਪਸ ਲੈ ਜਾਓ। ਬਿਲਕੁਲ ਤੁਹਾਡੀ ਗੱਲ ਠੀਕ ਹੈ। ਜਿਹੜੇ DY ਚੰਦਰਚੂੜ ਨੇ ਭਾਰਤ ਦੇ ਚੀਫ ਜਸਟਿਸ, ਇਹ ਹਮੇਸ਼ਾ ਜਿਹਨੂੰ ਅਸੀਂ ਸੀਲ ਬੰਦ ਲਿਫਾਫੇ ਕਹਿੰਦੇ ਹਾਂ, ਬੰਦ ਲਿਫਾਫੇ ਦੇ ਕਲਚਰ ਨੂੰ ਸੁਪਰੀਮ ਕੋਰਟ ਦੇ ਵਿੱਚ ਵੀ ਤੇ ਹਾਈ ਕੋਰਟਸ ਦੇ ਵਿੱਚ ਵੀ, ਜਿੰਨੇ ਵੀ ਭਾਰਤ ਦੇ ਵਿੱਚ ਵੱਖਰੀਆਂ ਵੱਖਰੀਆਂ ਸਟੇਟਸ ਦੇ ਵਿੱਚ ਹਾਈ ਕੋਰਟਸ ਨੇ, ਉੱਥੇ ਇਹ ਕਲਚਰ ਖਤਮ ਕਰਨਾ ਚਾਹੁੰਦੇ, ਇਹ ਟ੍ਰੈਂਡ ਖਤਮ ਕਰਨਾ ਚਾਹੁੰਦੇ ਆ। ਤੁਸੀਂ ਦੇਖੋ ਪਿਛਲੇ ਦਿਨਾਂ ਦੇ ਵਿੱਚ ਜਦੋਂ ਗੌਤਮ ਅਡਾਨੀ ਉੱਤੇ ਇੱਕ ਪੈਨਲ ਬਣਾਉਣਾ ਸੀ, ਉਦੋਂ ਵੀ ਭਾਰਤ ਸਰਕਾਰ ਨੇ ਕਿਹਾ ਸੀ ਕਿ ਸੀਲ ਬੰਦ ਲਿਫਾਫੇ ਦੇ ਵਿੱਚ ਅਸੀਂ ਤੁਹਾਨੂੰ ਪੈਨਲ ਦੇ ਦਿੰਦੇ ਹਾਂ। ਕਹਿੰਦੇ ਨਹੀਂ, ਟ੍ਰਾਂਸਪੇਰੈਂਸੀ ਲੈ ਕੇ ਆਓ, ਪਾਰਦਰਸ਼ਤਾ ਲੈ ਕੇ ਆਓ ਤੁਸੀਂ, ਕਿਉਂਕਿ ਜੇ ਦੂਸਰੇ ਵਿਅਕਤੀ ਜਿਹੜਾ ਤੁਹਾਡਾ ਵਿਰੋਧੀ ਹੈ, ਜਿਹਨੂੰ ਪਤਾ ਹੀ ਨਹੀਂ ਲੱਗੂਗਾ ਜਿਹੜਾ ਡਿਫੈਂਡ ਕਰ ਰਿਹਾ ਆਪਣੇ ਆਪ ਨੂੰ, ਤੇ ਉਹ ਉਸਦਾ ਕੀ ਜਵਾਬ ਦੇਗਾ, ਨਾਲੇ ਲੋਕਾਂ ਤੱਕ ਸਾਰਾ ਮੈਸੇਜ ਜਾਣਾ ਜਾਂਦਾ। ਹੁਣ ਕੀ ਹੋਇਆ ਕਿ ਜਿਹੜਾ 1 ਰੈਂਕ 1 ਪੈਨਸ਼ਨ ਦਾ ਜਦੋਂ ਮਾਮਲਾ ਆਇਆ, ਤੇ ਉਦੋਂ ਵੀ ਸਰਕਾਰ ਨੇ ਆਪਣੇ ਅਟਾਰਨੀ ਜਨਰਲ ਆਰ ਵੈਂਕਟਾ ਰਮਨੀ, ਉਹਨਾਂ ਦਾ ਨਾਮ ਆ, ਉਹਨਾਂ ਦੇ ਥਰੂ ਇੱਕ ਬੰਦ ਲਿਫਾਫੇ ਦੇ ਵਿੱਚ ਰਿਪੋਰਟ ਦੇਣ ਦੀ ਕੋਸ਼ਿਸ਼ ਕੀਤੀ, ਤਾਂ ਚੀਫ ਜਸਟਿਸ ਆਫ ਇੰਡੀਆ DY ਚੰਦਰਚੂੜ ਨੇ ਬਿਲਕੁਲ ਇਨਕਾਰ ਕਰਤਾ, ਔਰ ਉਹਨਾਂ ਨੇ ਕਿਹਾ ਕਿ ਪੜ੍ਹ ਕੇ ਸੁਣਾਓ। ਤੁਸੀਂ ਯਾਦ ਕਰੋ ਵਾਸੂ ਜੀ, ਜਿਹੜੇ ਪਹਿਲੇ ਭਾਰਤ ਦੇ ਚੀਫ ਜਸਟਿਸ ਸੀ ਰੰਜਨ ਗੋਗੋਈ, ਉਹਨਾਂ ਨੇ ਇਸਦਾ ਇੱਕ ਸਿਲਸਿਲਾ ਸ਼ੁਰੂ ਕੀਤਾ ਸੀ ਜਦੋਂ ਉਹਨਾਂ ਨੇ ਰਫੇਲ ਜਹਾਜ਼ਾਂ ਦੀ ਸੌਦੇ ਦੀ ਰਿਪੋਰਟ ਬੰਦ ਲਿਫਾਫੇ ਚ ਮੰਗ ਲਈ ਸੀ। ਸੋ ਇਹ ਜਿਹੜਾ ਬੰਦ ਲਿਫਾਫਾ ਕਲਚਰ ਆ, ਇਹਦੇ ਨਾਲ ਕਿਸੇ ਵੀ ਡੈਮੋਕ੍ਰੇਸੀ ਦੇ ਵਿੱਚ, ਕਿਸੇ ਵੀ ਲੋਕਤੰਤਰ ਦੇ ਵਿੱਚ ਜੋ ਨਿਆਂਪਾਲਿਕਾ ਦੇ ਵਿੱਚ ਇਹ ਸਾਰਾ ਕੁਝ ਹੁੰਦਾ, ਉਹ ਜਦੋਂ ਨਹੀਂ ਪਤਾ ਲੱਗਦਾ ਤੇ ਚੀਫ ਜਸਟਿਸ ਨੂੰ ਲੱਗਦਾ ਕਿ ਕਿਤੇ ਨਾ ਕਿਤੇ ਨਿਆਂ ਚੰਗੀ ਤਰ੍ਹਾਂ ਨਹੀਂ ਹੁੰਦਾ। ਸੋ ਇਸ ਵਿੱਚ ਪਾਰਦਰਸ਼ਤਾ ਆਉਣੀ ਚਾਹੀਦੀ। ਸੋ ਦੇਖਦੇ ਆ ਕਿ ਕੀ ਇਹ ਜਿਹੜਾ ਬੰਦ ਲਿਫਾਫਾ ਕਲਚਰ ਆ, ਇਹ ਖਤਮ ਪੂਰੀ ਤਰ੍ਹਾਂ ਹੋ ਜਾਏਗਾ। ਆਪਾਂ ਨੂੰ ਇਹ ਵੀ ਪਤਾ ਕਿ ਕਈ ਡਰੱਗਸ ਦੀਆਂ ਰਿਪੋਰਟਸ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਬੰਦ ਲਿਫਾਫਿਆਂ ਚ ਪਈਆਂ, ਤੇ ਲਿਫਾਫੇ ਖੁੱਲਣੇ ਚਾਹੀਦੇ ਆ, ਜਨਤਾ ਨੂੰ ਪਤਾ ਲੱਗਣਾ ਚਾਹੀਦਾ। ਜੀ ਵਾਸੂ ਜੀ। ਤੇ ਮਨਪ੍ਰੀਤ ਜੀ, ਸੰਯੁਕਤ ਕਿਸਾਨ ਮੋਰਚਾ ਵੱਲੋਂ ਕਿਹਾ ਗਿਆ ਕਿ ਸਰਕਾਰ ਨੇ ਜਿਹੜੀ ਗੱਲ ਪ੍ਰੋਮਿਸ ਕੀਤੀ ਸੀ ਕਿ MSP ਦੀ ਲੀਗਲ ਗਾਰੰਟੀ ਹੋਏਗੀ, ਵੀ ਸਰਕਾਰ ਆਪਣਾ ਵਾਅਦਾ ਪੂਰਾ ਨਹੀਂ ਕਰ ਰਹੀ, ਤੇ ਉਹਨਾਂ ਨੇ ਇੱਕ ਵਾਰੀ ਇੱਕ ਕਿਸਮ ਦੀ ਧਮਕੀ ਦਿੱਤੀ ਹੈ ਕਿ ਪਹਿਲੇ ਨਾਲੋਂ ਵੀ ਵੱਡਾ ਜਿਹੜਾ ਸੰਘਰਸ਼ ਕੀਤਾ ਜਾ ਸਕਦਾ ਕਿਸਾਨਾਂ ਵੱਲੋਂ। ਬਿਲਕੁਲ, ਤੁਸੀਂ ਦੇਖੋ ਜਦੋਂ ਤੋਂ ਸੰਨ 2021 ਦੇ ਵਿੱਚ ਇਸ ਅੰਦੋਲਨ ਨੂੰ ਖਤਮ ਕੀਤਾ ਗਿਆ, ਪ੍ਰਾਈਮ ਮਿਨਿਸਟਰ ਮੈਨੂੰ ਯਾਦ ਆ 19 ਨਵੰਬਰ ਸੰਨ 2021 ਨੂੰ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਆਉਂਦੇ ਨੇ ਤੇ ਸਾਰੇ ਤਿੰਨੋਂ ਖੇਤੀ ਕਾਨੂੰਨ ਜਿਹੜੇ ਕੰਟਰੋਵਰਸ਼ੀਅਲ ਹੋ ਗਏ ਸੀ ਵਿਵਾਦਾਂ ਵਾਲੇ ਵਾਪਸ ਲੈ ਲੈਂਦੇ ਨੇ। ਉਸ ਤੋਂ ਬਾਅਦ ਇਮੀਡੀਏਟਲੀ ਕਿਸਾਨਾਂ ਦੀਆਂ ਕੁਝ ਮੰਗਾਂ ਹੁੰਦੀਆਂ, ਔਰ ਸਭ ਤੋਂ ਵੱਡੀ ਮੰਗ ਹੁੰਦੀ ਹੈ ਮਿਨੀਮਮ ਸਪੋਰਟ ਪ੍ਰਾਈਸ ਦੀ। ਵਾਸੂ ਜੀ, ਤੁਸੀਂ ਦੇਖੋ ਅੱਜ ਵੀ ਭਾਰਤ ਸਰਕਾਰ 23 ਫਸਲਾਂ ਤੇ ਮਿਨੀਮਮ ਸਪੋਰਟ ਪ੍ਰਾਈਸ ਅਨਾਊਂਸ ਤਾਂ ਕਰਦੀ ਆ, ਪਰ ਉਹ ਮਿਲਦੀ ਨਹੀਂ। ਮਿਲਦੀ ਕਿਸ ਤੇ ਆ? ਕੇਵਲ ਕਣਕ ਤੇ ਤੇ ਝੋਨੇ ਤੇ। ਉਹ ਕਿਉਂ ਮਿਲਦੀ ਆ? ਉਹ ਇਸ ਕਰਕੇ ਮਿਲਦੀ ਆ ਕਿਉਂਕਿ ਭਾਰਤ ਸਰਕਾਰ ਇਹਨਾਂ ਫਸਲਾਂ ਨੂੰ ਪ੍ਰਕਿਓਰ ਕਰਦੀ ਆ, ਇਹਨਾਂ ਫਸਲਾਂ ਨੂੰ ਕਿਸਾਨਾਂ ਤੋਂ ਖਰੀਦ ਕੇ ਤੇ ਫਿਰ ਉਹ ਨੈਸ਼ਨਲ ਕਿੱਟੀ ਦੇ ਵਿੱਚ ਜਾਂਦਾ, ਨੈਸ਼ਨਲ ਭੰਡਾਰ ਬਣਦਾ। ਇਸੇ ਕਰਕੇ ਉਹ ਕਹਿੰਦੇ ਆ ਕਿ ਯਕੀਨੀ ਬਣਾਓ ਕਿ ਇਹਨਾਂ, ਹੁਣ ਤੁਸੀਂ ਦੇਖੋ ਪਿਛਲੇ ਦਿਨਾਂ ਦੇ ਵਿੱਚ ਭਗਵੰਤ ਮਾਨ ਨੇ ਮੂੰਗੀ ਤੇ 7275 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਉਹਨਾਂ ਨੇ ਅਨਾਊਂਸ ਕੀਤੀ ਔਰ ਕਿਹਾ ਕਿ ਤੁਸੀਂ ਇਸ ਪਾਸੇ ਆਓ, ਪਰ ਦਿੱਤੀ ਨਹੀਂ ਗਈ, ਬਹੁਤ ਸਾਰੇ ਲੋਕਾਂ ਨੂੰ ਮਿਲੀ ਨਹੀਂ। ਸੋ ਕਹਿਣ ਦਾ ਕਿਸਾਨਾਂ ਦਾ ਮਤਲਬ, ਚਾਹੇ ਇਹ ਮਸਲਾ ਹੋਵੇ, ਚਾਹੇ ਉਹਨਾਂ ਤੇ ਜਿਹੜੇ ਕੇਸ ਦਰਜ ਕੀਤੇ ਗਏ ਸੀ ਉਸ ਵਕਤ ਅੰਦੋਲਨ ਦੇ ਖਿਲਾਫ, ਜਾਂ ਉਹ ਮਸਲਾ ਹੋਵੇ, ਜਾਂ ਉਹਨਾਂ ਨੂੰ ਮੁਆਵਜ਼ੇ ਦੀ ਗੱਲ ਹੋਵੇ, ਜਿਹੜੇ ਕਿਸਾਨਾਂ ਦੀ ਉਸ ਦੌਰਾਨ 750 ਕਿਸਾਨਾਂ ਦੀ ਮੌਤ ਹੋ ਗਈ ਸੀ, ਉਹ ਮਸਲਾ ਹੋਵੇ, ਬਹੁਤ ਸਾਰੇ ਇਸ ਤਰ੍ਹਾਂ ਦੇ ਮਸਲੇ ਨੇ ਜਿਹੜੇ ਅੱਜ ਵੀ ਪੈਂਡਿੰਗ ਪਏ ਆ। ਵਾਸੂ ਜੀ, ਜਿਹੜੀ ਅਖੀਰਲੀ ਗੱਲ ਵਿੱਚ ਮੈਂ ਕਹਿਣਾ ਚਾਹੁੰਦੇ ਹਾਂ, ਕਾਨੂੰਨ ਆਏ, ਕਾਨੂੰਨ ਵਾਪਸ ਹੋ ਗਏ, ਕਿਸਾਨਾਂ ਨੂੰ ਤਾਂ ਕੁਛ ਨਹੀਂ ਮਿਲਿਆ, ਉਹ ਤਾਂ ਜਿਸ ਤਰ੍ਹਾਂ ਹੁੰਦਾ ਕਿ ਜੈਸੇ ਥੇ, ਉਹ ਉਸ ਤਰ੍ਹਾਂ ਹੀ ਪਏ ਆ। ਸੋ ਇਸ ਕਰਕੇ ਹਜੇ ਤੱਕ ਇਸ ਤੇ ਕਿਸੇ ਤਰ੍ਹਾਂ ਦਾ ਕੋਈ ਰਿਫੋਰਮਸ ਨਹੀਂ ਆਇਆ। ਔਰ ਇੱਕ ਹੋਰ ਗੱਲ, ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨੇ ਕਿਹਾ ਸੀ ਕਿ ਅਸੀਂ ਸੰਨ 2022 ਤੱਕ ਕਿਸਾਨਾਂ ਦੀ ਆਮਦਨ ਦੁੱਗਣੀ ਕਰ ਦਾਂਗੇ। ਉਹ ਕਹਿੰਦੇ ਕਿਹੜੀ ਦੁੱਗਣੀ ਹੋਈ ਆ, ਅਸੀਂ ਤਾਂ ਪਹਿਲਾਂ ਨਾਲੋਂ ਵੀ ਗਰੀਬ ਹੋ ਗਏ। ਜੀ ਵਾਸੂ ਜੀ। ਤੇ ਮਨਪ੍ਰੀਤ ਜੀ, ਪਾਰਲੀਮੈਂਟ ਦਾ ਕੀ ਹਾਲ ਚਾਲ ਹੈ ਕਿ ਉੱਥੇ ਅਜੇ ਵੀ ਕਾਰਵਾਈ ਠਾਪੀ ਪਈ ਹੈ ਕਿਉਂਕਿ ਆਪੋਜੀਸ਼ਨ ਵੱਲੋਂ ਬਾਰ ਬਾਰ ਮੰਗ ਕੀਤੀ ਜਾ ਰਹੀ ਹੈ ਕਿ ਰਾਹੁਲ ਗਾਂਧੀ ਆਪਣੇ ਬਿਆਨਾਂ ਵਾਸਤੇ ਮਾਫੀ ਮੰਗਣ? ਬਿਲਕੁਲ, ਇਸ ਤਰ੍ਹਾਂ ਲੱਗਦਾ, ਕਿਉਂਕਿ ਦੇਖੋ ਕਾਫੀ ਜਿਹੜਾ ਉਹ ਗਤੀਰੋਧ ਆ ਆਪਸ ਦੇ ਵਿੱਚ, ਜਾਂ ਆਪਸ ਦੇ ਵਿੱਚ ਕਨਫਰੰਟੇਸ਼ਨ ਆ, ਉਹ ਲਗਾਤਾਰ ਬਣੀ ਹੋਈ ਹੈ। ਕੱਲ ਵੀ ਰਾਹੁਲ ਗਾਂਧੀ ਨੇ ਇਹ ਗੱਲ ਕਹੀ ਹੈ ਕਿ ਠੀਕ ਹੈ, ਜੇ ਤੁਸੀਂ ਨਹੀਂ ਹੈ ਤਾਂ ਮੈਂ ਘੱਟੋ ਘੱਟ ਬਾਹਰ ਜਾ ਕੇ ਇਸ ਉੱਤੇ ਬੋਲਣ ਦੀ ਕੋਸ਼ਿਸ਼ ਕਰਦਾ। ਹੁਣ ਤੁਸੀਂ ਦੇਖੋ ਰਾਹੁਲ ਗਾਂਧੀ ਨੂੰ
दिल्ली पुलिस ने नोटिस जारी करते, बड़ी इंटरेस्टिंग गल आ जी, तुसी बड़ा दिलचस्प सवाल पूछा। दिल्ली पुलिस कहती है कि जो तुसी अपनी भारत जोड़ो यात्रा कर रहे सी, उस तो बाद तुसी एक बयान दिता सी कि मैनू बहुत सारिया औरतां मिलिया जिहड़ियां कहिंदियां कि सानू तंग किया जा रहा, साडे ते डोमैसटिक वायलेंस हो रही है, या साडे ते ईवन की कई ने तो यह भी दस्सिया कि रेप तक होया पर साडी कोई कंप्लेंट नहीं दर्ज करता। दिल्ली पुलिस कहिंदी है कि उन्हां औरतों का ब्यौरा दो हुण सानू ते सारा कुछ दसो ते अपना बयान, मतलब कि यह अपने आप दे विच बहुत हैरान करने वाली गल आ कि एक पासे दा पार्लीमेंट दे विच सो गतिरोध बनया होया और कोई भी पार्लीमेंट होवे या सूबे की जिहड़ी प्रोविंशियल असैम्बली होवे उन्हूं चलाउण दा दारोमदार हुंदा उह सरकार ते हुंदा, जे सरकार चाहे तो उन्हूं चला सकती है ते जे सरकार चाहे विरोधियों नूं बोलण दा मौका भी मिल सकदा। आपां नूं इह भी पता पिछले दिनां दे विच माइक तक भी बंद कर दिते गए सी, हालांकि सरकार ने कहा कि यह तो तकनीकी खराबी हुई है। सो सारा यह गतिरोध हजे भी बनया होया और मैनू लगता जिहड़ा निशाना चाहे वह दोनों पार्टियां हो, चाहे भारतीय जनता पार्टी हो कांग्रेस पार्टी हो, निशाना है जिहड़ी सूबियां दे विच चोणां होणियां, चोणां दे विच जिहड़ी वन अपमैनशिप जिहनूं असीं कह दिंदे आ उहदे लई दोनों पार्टियां जिहड़ियां वह लगातार कोशिश कर रही हैं। जी वासु जी, मनप्रीत जी, इन्हां सारियां खबरां लई, सारे एनालिसिस लई तुहाडा बहुत धन्नवाद। कल फिर गलबात होएगी जी। बहुत बहुत धन्नवाद तुहाडा भी वासु जी।